सत श्री अकाल जी। इस वीडियो के नाल असी अपने ट्रिग्नोमैट्री वाली सीरीज़ शुरू करते हैं। मैं सब तो पहला ये दसना चाहना है कि ट्रिग्नोमैट्री की जी शुरुआत जी मैं बेसिकली मना तो सब तो पहला उन्होंने तो एक सिमिलर ट्रैंगल समझ होनी चाहिए। पंजाबी दे विच इन्हां समरूप त्रैभुजा कहिंदे आ। इहो जिहियां त्रैभुजा मतलब कि ट्रैंगल जिहड़ियां इक्को जिहियां, फॉर एग्जाम्पल आ मान लो एक ट्रैंगल है इस तरीके की जिहदे 60-60 डिग्री दे एंगल है, एक इदां दी एक होर वड्डी आ। तो ये भी 60-60 डिग्री दे एंगल है, इनू कहिंदे आ सिमिलर ट्रैंगल या समरूप त्रैभुज पंजाबी दे विच बोल देंदे आ। ये उस तरीके दियां है कि जिवें कोई बंदे दी एक वड्डी फोटो आ ते एक उदां दी छोटी फोटो आ। इस दे विच असल दे विच ये हुंदा कि हर जिहड़ी रेशो आ बराबर रहिंदी आ। जिस तरीके दे आह इहदे नाल आ, आह इहदी रेशो इहदे नाल, इहदी रेशो इहदे नाल। हुण जिहड़ियां कोई भी जिहड़ियां ट्रैंगल आ ਉਹ ਸਿਮੀਲਰ ਟ੍ਰੈਂਗਲਸ ਉਦੋਂ ਹੁੰਦੀਆਂ ਆ ਹੁੰਦੀ ਆ ਜਦੋਂ ਉਹਦੇ ਸਾਰੇ ਐਂਗਲ ਬਰਾਬਰ ਹੋਣ। ਫੋਰ ਐਗਜ਼ਾਮਪਲ ਜਿਵੇਂ ਇੱਕ ਆ ਟ੍ਰੈਂਗਲ ਆ, ਇੱਥੇ 90 ਡਿਗਰੀ ਦਾ ਕੋਈ ਐਂਗਲ ਆ, ਇੱਥੇ ਕੋਈ ਐਂਗਲ ਆ, ਅਤੇ ਇੱਦਾਂ ਦੀ ਇੱਕ ਹੋਰ ਇੱਥੇ ਟ੍ਰੈਂਗਲ ਆ ਜਿਹੜੀ ਥੋੜ੍ਹੀ ਜਿਹੀ ਤੋਂ ਵੱਡੀ ਆ, ਠੀਕ ਆ, ਉਹਦੇ ਇੱਥੇ 90 ਡਿਗਰੀ ਦਾ, ਅਤੇ ਆਹ ਆਹ ਐਂਗਲ ਇਹਦੇ ਬਰਾਬਰ ਆ, ਆਹ ਐਂਗਲ ਇਹਦੇ ਬਰਾਬਰ ਆ। ਪਰ ਇਹ ਦਿਖਣ ਦੇ ਵਿੱਚ ਦੋਨੋਂ ਇੱਕੋ ਜਿਹੀਆਂ ਲੱਗਦੀਆਂ। ਇਹਨਾਂ ਨੂੰ ਇਹਨਾਂ ਦਾ ਟ੍ਰੈਂਗਲ ਦੇ ਕੇਸ ਦੇ ਵਿੱਚ ਇੱਕ ਹੀ ਕ੍ਰਿਟੀਰੀਆ ਇਹਨਾਂ ਨੂੰ ਜੱਜ ਕਰਨ ਦਾ ਕਿ ਤਿੰਨੋਂ ਹੀ ਜਿਹੜੀਆਂ ਤਿੰਨੋਂ ਹੀ ਐਂਗਲ ਇਹਦੇ ਬਰਾਬਰ ਹੋਣ। ਹੁਣ ਆਪਾਂ ਇਹਨੂੰ ਸਿੰਪਲ ਜੇ ਮੰਨ ਲਓ ਆਹ ਏ ਬੀ ਅਤੇ ਸੀ ਆ, ਇਹਨੂੰ ਆਪਾਂ ਏ ਡੈਸ਼, ਇਹ ਬੀ ਡੈਸ਼, ਸੀ ਡੈਸ਼ ਇੱਦਾਂ ਲਿਖ ਦਈਏ। ਹੁਣ ਜਿਹੜਾ ਏ ਬੀ ਬਾਏ ਏ ਬੀ ਡੈਸ਼ ਮਤਲਬ ਆਹ ਜਿਹੜੀ ਇਹਨਾਂ ਦੀ ਰੇਸ਼ੋ ਜਿਹੜਾ ਆਹ ਦੂਸਰੇ ਬਚੇ ਆ ਏ ਸੀ, ਹੁਣ ਇੱਧਰ ਏ ਅਤੇ ਸੀ ਇਹ ਇਹਦੀ ਇਹਦੇ ਨਾਲ ਰੇਸ਼ੋ, ਅਤੇ ਹੁਣ ਤੀਸਰਾ ਬਚਿਆ ਏ ਵਾਲੀ ਅਤੇ ਏ ਵਾਲੀ ਸੀ ਬੀ ਬਾਏ ਸੀ ਡੈਸ਼ ਬੀ ਡੈਸ਼, ਇਹ ਰੇਸ਼ੋ ਬਰਾਬਰ ਹੁੰਦੀ ਆ। ਇਹ ਕ੍ਰਾਈਟੀਰੀਆ ਹੁੰਦਾ ਆ ਸਿਮਿਲਰ ਟ੍ਰੈਂਗਲ ਸ਼ੁਰੂਆਤੀ ਇਹਦੀ ਐਂਗਲ ਤੋਂ ਹੁੰਦੀ ਆ, ਮੁੜ ਕੇ ਇਹਨਾਂ ਦੀ ਰੇਸ਼ੋ ਬਰਾਬਰ ਹੁੰਦੀ ਆ। ਜਦੋਂ ਆਪਾਂ ਕੋਂਗੂਰੈਂਟ ਦੀ ਗੱਲ ਕਰਦੇ ਹਾਂ ਉਦੋਂ ਇਹਨਾਂ ਦੀ ਮਤਲਬ ਜਿਹੜੀ ਰੇਸ਼ੋ ਬਨ ਹੋ ਜਾਂਦੀ ਆ, ਅਤੇ ਉਦੋਂ ਉਹਦੇ ਕੇਸ ਦੇ ਵਿੱਚ ਮਤਲਬ ਇੱਕੋ ਜਿਹੀਆਂ ਹੁੰਦੀਆਂ, ਉਹਨੂੰ ਕੋਂਗੂਰੈਂਟ ਕਹਿ ਦਿੰਦੇ ਆ। ਅਤੇ ਸਿਮੀਲਰ ਦੇ ਕੇਸ ਦੇ ਵਿੱਚ ਬੋਲ ਦਿੰਦੇ ਆ ਕਿ ਜਦੋਂ ਕੋਂਗੂਰੈਂਟ ਬਾਰੇ ਗੱਲ ਕਰਾਂਗੇ ਉਦੋਂ ਆਪਾਂ ਉਹਨੂੰ ਡਿਸਕਸ ਕਰਾਂਗੇ, ਕਿਉਂਕਿ ਉਹਦੇ ਵਿੱਚ ਸੇਮ ਤਰ੍ਹਾਂ ਦੀਆਂ ਹੁੰਦੀਆਂ, ਉਹਦੇ ਵਿੱਚ ਲੈਂਥਾਂ ਵੀ ਬਰਾਬਰ ਹੁੰਦੀਆਂ। ਇਹਦੇ ਵਿੱਚ ਲੈਂਥਾਂ ਬਰਾਬਰ ਨਹੀਂ ਹੁੰਦੀਆਂ, ਲੈਂਥਾਂ ਛੋਟੀਆਂ ਹੁੰਦੀਆਂ ਜਾਂ ਵੱਡੀਆਂ ਹੁੰਦੀਆਂ, ਸੇਮ ਨਹੀਂ ਹੁੰਦੀਆਂ। ਅਤੇ ਇਹਨੂੰ ਮਤਲਬ ਕਿ ਗੱਲ ਕਰਦੇ ਹੁਣ ਇਹ ਜ਼ਰੂਰੀ ਕਿਉਂ ਆ, ਕਿਉਂਕਿ ਇਸ ਦੀ ਜ਼ਰੂਰਤ ਪਾਇਥਾਗੋਰਸ ਥਿਊਰਮ ਦੇ ਵਿੱਚ ਪੈਂਦੀ ਆ। ਪਾਇਥਾਗੋਰਸ ਥਿਊਰਮ ਅਤੇ ਪਾਇਥਾਗੋਰਸ ਥਿਊਰਮ ਮਾਂ ਆ ਟ੍ਰਿਗਨੋਮੈਟਰੀ ਦੀ, ਉਹ ਕਿਵੇਂ ਮਾਂ ਆ ਉਹ ਮੈਂ ਤੁਹਾਨੂੰ ਅਗਲੇ ਲੈਕਚਰਾਂ ਵਿੱਚ ਦੱਸੂੰਗਾ। ਇਹਦੇ ਵਿੱਚ ਇੰਨਾ ਹੀ, ਥੈਂਕ ਯੂ।